ਅਸੀਂ ਲੱਗੇ ਜੀ ਪਤੀਸਾ ਬਣਾਉਣ। ਦੀਵਾਲੀ ਦੀ ਅੱਗੇ ਦੀਵਾਲੀ ਆਈ ਆ, ਦੀਵਾਲੀ ਵਾਸਤੇ ਅਸੀਂ ਬਣਾ ਰਹੇ ਹਾਂ। ਗੈਸ ਔਨ ਕਰਾਂਗੇ। ਇੱਕ ਕੌਲੀ ਘੇ ਦੀ ਪਾਉਣ ਲੱਗੇ ਆ। ਘੇ ਸਾਡਾ ਗਰਮ ਹੋ ਗਿਆ ਜੀ। ਹੁਣ ਅਸੀਂ ਇੱਕ ਕੌਲੀ ਬੇਸਣ ਦੀ, 1.5 ਕੌਲੀ ਬੇਸਣ ਦੀ ਪਾਵਾਂਗੇ। ਡੇਢ ਕੌਲੀ ਸਾਡੀ ਬੇਸਣ ਦੀ ਆ। ਇਹਨੂੰ ਹੁਣ ਹੌਲੀ ਹੌਲੀ ਭੁੰਨਾਂਗੇ ਬੇਸਣ ਨੂੰ। ਨਾਲ ਲੱਗਦੀ ਚਾਣੀ ਰੱਖ ਦੇਵਾਂਗੇ ਉੱਪਰ। 1.5 ਕੌਲੀ ਸਾਡੀ ਉਹਦੀ ਆ, ਤੇ ਬੇਸਣ ਦੀ 1.5 ਕੌਲੀ ਖੰਡ ਦੀ ਪਾਵਾਂਗੇ। ਬਰੋਬਰ ਖੰਡ ਪਾਉਣੀ ਆ। ਡੇਢ ਕੌਲੀ ਖੰਡ ਦੀ। ਪੌਣੀ ਕੁ ਕੌਲੀ ਪਾਣੀ ਦੀ ਪਾਵਾਂਗੇ ਇਹ 'ਚ। ਗੈਸ ਨੂੰ ਔਨ ਕਰਾਂਗੇ।
ਇਹਦੇ ਵਿੱਚ ਅਸੀਂ ਫਰਾਈ ਪੈਨ ਦੇ ਵਿੱਚ ਅਸੀਂ ਘੀ ਲਾਵਾਂਗੇ, ਮੁੜ ਕੇ ਇਹਦੇ ਵਿੱਚ ਚਾਣੀ ਪਾਵਾਂਗੇ। ਇਹਨੂੰ ਘੀ ਲਾ ਕੇ ਰੱਖ ਲੈਂਦੇ ਆ ਜਦ ਤੱਕ ਚਾਣੀ ਸਾਡੀ ਰੈਡੀ ਹੁੰਦੀ ਆ। ਬੇਸਣ ਸਾਡਾ ਭੁੱਜ ਗਿਆ, ਹੋ ਗਿਆ ਆ ਜੀ, ਸਮੈਲ ਲੱਗ ਪਈ ਆ। ਹੁਣ ਗੈਸ ਕਰਾਂਗੇ ਬੰਦ, ਇਹ ਠੰਡਾ ਹੋ ਜਾਊਗਾ। ਚਾਣੀ ਇੱਧਰ ਰੱਖ ਦਿੰਦੇ ਜੀ, ਚਾਣੀ ਰੱਖ ਦਿੱਤੀ ਆ ਤੇ ਮੈਂ ਗੈਸ ਬੰਦ ਕਰ ਦਿੱਤੀ। ਜਿੰਨਾ ਚਿਰ ਥੋੜਾ ਕੁ ਜਿਆਦਾ ਇਹਨੂੰ ਹਿਲਾਵਾਂਗੇ, ਬੇਸਣ ਨੂੰ ਥੱਲੇ ਨਾ ਲੱਗ ਜਾਏ। ਇਹਨੂੰ ਅਸੀਂ ਫਰਾਈ ਪੈਨ ਨੂੰ ਲੱਗੇ ਅਸੀਂ ਘੀ ਲਾਉਣ, ਇਹਦੇ ਵਿੱਚ ਤੇ ਚਾਣੀ ਬਣਾ ਕੇ ਇਹਨੂੰ ਇਸ ਤਰ੍ਹਾਂ ਸਾਰੇ ਲਾ ਲਵਾਂਗੇ। ਚਾਣੀ ਸਾਡੀ ਰਿੱਝੇ ਪੈ ਗਈ ਆ। ਇੰਨੀਆਂ ਕੁ ਥੋੜ੍ਹੀਆਂ ਇਲਾਇਚੀਆਂ ਪਾਵਾਂਗੇ ਵਿੱਚ, ਟੇਸਟ ਇਹਦਾ ਵਧੀਆ ਹੋ ਜਾਊਗਾ ਤੇਰੀ ਦਾ ਸਵਾਦ ਵਾਸਤੇ।
ਚਾਣੀ ਸਾਡੀ ਹੋ ਗਈ ਆ ਲਾਲ ਦੀ। ਹੁਣ ਅਸੀਂ ਇਹਨੂੰ ਇੱਥੇ ਲੱਗੇ ਪਾਉਣ ਫਰਾਈ ਪੈਨ 'ਚ। ਗੈਸ ਲੱਗੇ ਬੰਦ ਕਰਨ। ਇਹਨੂੰ ਠੰਡੀ ਕਰਾਂਗੇ। ਹੁਣ ਅਸੀਂ ਇਹਨੂੰ ਜੀ ਵਿੱਚ ਇਹਦੇ ਪਾਵਾਂਗੇ ਬੇਸਣ ਵਿੱਚ ਪਾਤੀ ਚਾਣੀ। ਹੁਣ ਅਸੀਂ ਇਹਨੂੰ ਦੋ ਦੇ ਨਾਲ ਇਹਦੇ ਨਾਲ ਇੱਦਾਂ ਲੈ ਕੇ ਇੱਦਾਂ ਹੀ ਕਰਾਂਗੇ। ਲੇਅਰਾਂ ਬਣਾਵਾਂਗੇ ਇਹਦੀਆਂ।
ਅਸੀਂ ਇਹਦੇ ਟਰੇ ਵਿੱਚ ਇਹਨੂੰ ਪਾਵਾਂਗੇ। ਹੁਣ ਇੱਥੇ ਸਜਾਵਟ ਕਰਾਂਗੇ ਜੀ। ਅਸੀਂ ਥੋੜਾ ਥੋੜਾ ਬਦਾਮਾਂ ਦੀਆਂ ਗਿਰੀਆਂ ਲਾਵਾਂਗੇ ਸਜਾਵਟ ਕਰਕੇ। थोड़ा थोड़ा ਪਤੀਸਾ ਸਾਡਾ ਵੀ ਤਿਆਰ ਆ। ਠੰਡਾ ਹੁੰਦਾ ਤੇ ਤੁਹਾਨੂੰ ਇਹਦੀਆਂ ਟੁਕੜੀਆਂ ਕੱਟ ਕੇ ਪੀਸ ਕੱਟ ਕੇ ਦਿਖਾਉਂਦੇ ਹਾਂ। ਅਸੀਂ ਲੱਗੇ ਜੀ ਪਤੀਸਾ ਕੱਟਣ। देखो जी लेयरां आ देखो पतीसे दियां
ਪਤੀਸਾ ਸਾਡਾ ਬਣ ਗਿਆ ਹੈ। ਤੁਸੀਂ ਵੀ ਦੱਸਿਓ ਕਿੱਦਾਂ ਦਾ ਬਣਿਆ, ਲਾਈਕ ਕਰਿਓ ਤੇ ਸ਼ੇਅਰ ਕਰਿਓ।